ਤੇ ਮੇਰੇ ਹਸਬੈਂਡ ਨੂੰ ਮਾਰਿਆ ਵਾ ਇਹਨਾਂ ਨੇ। ਸਾਰੀ ਗੱਲ ਇਹੀ ਕਿ ਰਾਜਨ ਚਿੱਟਾ ਵੇਚਦਾ ਸੀਗਾ, ਰਾਜਨ ਚਿੱਟਾ ਵੇਚਦਾ ਤੇ ਸਾਡਾ ਨਾਲ ਆਉਂਦਾ ਸੀ ਤੇ ਅਸੀਂ ਕੈਮਰੇ ਲਵਾ ਲਏ ਆਪਣੀ ਸੇਫਟੀ ਦੇ ਕਰਕੇ, ਤੇ ਕਹਿੰਦਾ ਵਾ ਤੂੰ ਕੈਮਰੇ ਲਵਾਏ ਨੇ ਹੁਣ ਮੇਰੇ ਘਰ ਕੋਈ ਆਉਂਦਾ ਨਹੀਂ ਹੈਗਾ, ਅਸੀਂ ਆਪਣੀ ਸੇਫਟੀ ਲਈ ਕੈਮਰੇ ਲਵਾਏ ਤੇ ਕਹਿੰਦਾ ਤੂੰ ਕੈਮਰੇ ਲਵਾਏ ਨੇ ਤੇ ਉਹਨੂੰ ਮਾਰਨ 'ਤੇ ਆ ਗਿਆ ਵਾ। ਅਤੇ ਬੰਦਾ ਪੁੱਛੋ ਹੁਣ ਉਹ ਰਾਤ ਦਾ ਟਾਈਮ ਘਰ ਆਉਂਦੇ ਨੇ ਤੇ ਸਾਈਡ ਤੋਂ ਨਿਕਲ ਕੇ ਆਉਣ ਲੱਗੇ ਨੇ, ਦਾਤਣ ਮਾਰਨ ਵਾਸਤੇ ਉਹਨੂੰ ਬਾਹਰ ਗਿਆ ਵਾ ਰਾਜਨ ਕਾਕਾ। ਸਾਡੀ ਕੰਧ ਉਹਨੂੰ ਇਹ ਹੈਗਾ ਕਿ ਕੈਮਰੇ ਕਿਉਂ ਲਵਾਏ ਨੇ, ਲੜਾਈ ਇਸੇ ਗੱਲੋਂ ਹੋਈ ਹੈ ਕੈਮਰੇ ਬਸ ਹੁਣ ਨਹੀਂ ਕਿਸੇ ਗੱਲੋਂ। ਮੇਰਾ ਨਾਮ ਰੀਨਾ ਵਾ, ਮੇਰਾ ਭਰਾ ਅੰਦਰ ਮਾਰਤਾ ਛੋਟੇ ਰਾਜਨ ਨੇ। ਨਹੀਂ ਨਹੀਂ ਦੁਸ਼ਮਣੀ ਕਾਹਦੀ ਸਾਡੀ, ਉਹ ਚਿੱਟਾ ਵੇਚਦਾ ਸੀ ਛੋਟਾ ਰਾਜਨ ਦੇ ਨਾਲ ਕਾਕਾ ਸੁਨੀਤਾ ਰਾਣੀ, ਨਿਊ ਸ਼ਹੀਦ ਊਧਮ ਸਿੰਘ ਨਗਰ ਗਲੀ ਨੰਬਰ 5 ਰੋਜੀ ਮਾਡਲ ਦੇ ਲਾਗੇ। ਠੀਕ ਹੈ, ਇੱਥੇ ਆਣਗੇ ਸਿਵਲ ਹੋਸਪਿਟਲ ਦੇ ਵਿੱਚ, ਇੱਥੇ ਆਣ ਕੇ ਬੂਹੇ ਦੇ ਵਿੱਚ ਉਹਨੂੰ ਛੁਰੀਆਂ ਮਾਰ ਜਾਂਦੇ ਆ, ਸਮਾਂ ਲੱਗੀ ਲੱਗੀ ਪੁਲਿਸ ਵਾਲੇ ਕੋਲ ਖਲੋਤੇ ਆ, ਪੁਲਿਸ ਵਾਲੇ ਆਰਾਮ ਨਾਲ ਮੈਂ ਕਹਿ ਰਹੇ ਅਸੀਂ ਤਾਂ ਕੁਝ ਵੇਖਿਆ ਹੀ ਨਹੀਂ, ਇਹ ਤਾਂ ਸਾਫ਼ ਮੁਕਰੀ ਜਾਂਦੇ, ਇੱਥੇ ਕੈਮਰੇ ਲੱਗੇ, ਲੋਕੇਸ਼ਨ ਕਢਾਓ, ਸਾਰਾ ਕੁਝ ਵੇਖੋ, ਇੱਥੇ ਪਤਾ ਲੱਗ ਜੂਗਾ ਹੁਣ ਹੋਸਪਿਟਲ ਦੇ ਅੰਦਰ ਆ ਕੇ ਮਾਰਤਾ ਭਾਅ ਜੀ ਗੇਟ ਦੇ ਉੱਤੇ ਪੁਲਿਸ ਵਾਲੇ, ਵੇਖੋ ਜੀ ਗੇਟ 'ਤੇ ਪੁਲਿਸ ਵਾਲੇ ਖਲੋਤੇ ਹੁੰਦੇ ਸਿਵਲ ਹੋਸਪਿਟਲ ਦੇ ਬਾਹਰ, ਮੈਂ ਤਾਂ ਹੁਣ ਨਵਾਂ ਨਹੀਂ ਆਉਣ ਲੱਗਾ, ਬੜੀ ਪੁਰਾਣਾ ਆ ਰਿਹਾ, ਸਮਾਂ ਲੱਗੀ ਲੱਗੀ, ਇਹ ਕਿਹੜਾ ਕੰਮ ਇਹਨਾਂ ਨੇ ਕੀਤੇ ਆ, ਜੇ ਪੁਲਿਸ ਹੀ ਮੁੱਕਰ ਜੂ ਆਪਣੇ ਦੇ ਤਾਂ ਆਮ ਬੰਦਾ ਕੀ ਕਰ ਲੂਗਾ ਭਾਅ ਜੀ। ਝਗੜਾ ਉੱਥੇ ਪਹਿਲਾਂ ਝਗੜਾ ਕਿਤੇ ਹੋ ਰਿਹਾ, ਝਗੜਾ ਘਰ ਹੋਇਆ ਉਹਨਾਂ ਦੇ, ਉਹਦੇ ਪਿਓ ਦੇ ਦਾਤਰ ਵੱਜਿਆ ਵਾ, ਉਹਨੂੰ ਲੈ ਕੇ ਥਾਣੇ ਆਏ, ਥਾਣੇ ਉੱਥੇ ਆ ਰਹੇ ਉਹ ਚੱਲੇ, ਇਹ ਗੁਆਂਢੀ ਗੁਆਂਢੀ ਆਪਸ ਦੇ ਵਿੱਚ ਮੌਜੂਦ ਪੁਲਿਸ ਭਾਅ ਜੀ, ਉਹ ਮਲਾਈ ਮੁੱਕਰਦਾ ਪਿਆ ਸਾਫ਼, ਸਮਾਂ ਲੱਗੇ ਲੱਗੀ ਆਣ ਕੇ ਤੇ ਆਮ ਬੰਦਾ ਤੇ ਬਸ ਭਾਅ ਜੀ ਗਿਆ। ਇਹਦੀ ਲੜਾਈ ਹੋਈ ਸ਼ਹੀਦ ਊਧਮ ਸਿੰਘ ਨਗਰ, ਹਾਂਜੀ ਉੱਥੇ ਲੜਾਈ ਹੋਈ ਤੇ ਇੱਥੇ ਆਏ ਸੀਗੇ ਤੇ ਇਹਨਾਂ ਦੀ ਚੋਟ ਲੱਗੀ ਹੋਈ ਸੀਗੀ, ਇੰਟਰਨਲ ਇੰਜਰੀ ਸੀਗੀ, ਇੱਥੇ ਆ ਕੇ ਉਹਨਾਂ ਦੀ ਦਾਇਤ ਹੋ ਗਈ। ਸਰ ਕਹਿ ਰਹੇ ਉਹਨਾਂ ਦਾ ਪਰਿਵਾਰ ਕਹਿ ਰਿਹਾ ਕਿ ਨਾ ਇੱਥੇ ਖੰਜਰ ਮਾਰਿਆ ਗਿਆ, ਇੱਥੇ ਕੁਛ ਨਹੀਂ, ਆਪਾਂ ਸਾਡੇ ਗਾਰਡ ਇੱਥੇ ਲੱਗੀ ਹੋਈ, ਸਾਰੇ ਆਲੇ ਦੁਆਲੇ ਤੋਂ ਪਤਾ ਕੀਤਾ, ਇੱਥੇ ਕੋਈ ਲੜਾਈ ਨਹੀਂ।